हर रोता हुआ लम्हा मुस्कुराएगा, हर रोता हुआ लम्हा मुस्कुराएगा, सबर रखे दोस्त वक्त अपना भी आएगा। सत श्री अकाल, आदाब, नमस्ते, कसकाई केम शो, वणकम, स्वागत है थोड़ा सारा दा थोड़े अपने पसंदीदा प्रोग्राम जिदा नाम है खिरी दुपहर। मैं थोड़ी अपनी सोनिया चाह। तो की हाल चाल है सारा दा? होपफुली वधिया ही होवेगा ते सारा ने अपना वीकेंड इंजॉय किया होगा। तो नाल दे नाल जिवें कि मैनू उड़ीक रही है बुधवार की, उसे तरह थानू भी उड़ीक रही होगी बुधवार की, कि हाँ किहड़े टाइम खिड़ी दोपहर आएगा तो सोनी आएगी तो साढ़े नाल अज बुधवार वाले दिन की नवा शेयर करेगी। सो अज टॉपिक नहीं लैके आई मैं, सो अज मैं लैके आई हाँ एक एहो जी शख्सियत जिन्हों ने पंजाब के फरीदकोट शहर तो जन्म लिया। उस तो बाद उन्होंने अपनी शुरुआत गायकी के खेत्र के नौ साल तो ही कर दिती, जिथे कि वह पहला तो अपने फादर साहब के नाल जागरण ते धार्मिक प्रोग्राम करते होंगे सके। उस उतों उन्होंने इन्ना क भरमा हंगारा मिलया उन्होंने चीजा करते करते ही यू नो माता राणी का आशीर्वाद लैके उन्होंने गायकी दे पिछले दस साल तो अपना इन्ना क नाम बना लिया है पंजाबी गायकी दे विच, पंजाबी इंडस्ट्री दे विच, कि जेड़े की बच्चा बच्चा हुण अज उन्होंने जानदा उन्होंने पछाणदा है। उन्होंने पंजाब दे विच ही नहीं बल्कि यूके दे विच भी नैशनली इंटरनैशनली अपने पैर इदा पंजाबी इंडस्ट्री दे विच स्थिर कर ले ने कि हुण कुछ भी हो जाए वह कित नहीं हिल सकते हैगे, ते वह बिल्कुल ही सानू भी अपने नाल जोड़ के रखते हैं। तो नाल दे नाल मैं ये भी कहांगी कि उन्होंने सिर्फ पंजाबी इंडस्ट्री दे विच ही नहीं अपना जिहड़ा मुकाम हासिल किया गायकी दे विच, वो बॉलीवुड तक भी अपनी आवाज दियां धुम्मां मचा चुके ने। तो मैं बड़ा टाइम ना लेंदी होई तुहानू सारिआं नू रूबरू करदी हां अज दे साडे खास मेहमान दे नाल, जिन्हां दा नाम है साजिया जज, जो कि साडे नाल यूके तो कनैक्ट कीते ने। साजिया मैम बहुत बहुत स्वागत है थोड़ा जस्ट पंजाबी दे विच ते साडे स्पेशली खिड़ी दुपहर दे विच। थैंक यू सो मच सोनिया, सब तो पहला ता प्रोग्राम खिड़ी दुपहर देख रहे मेरे रब वर्गे स्रोतियां नू प्यार भरी निघी जही इस नमाणी जही कलाकार साजिया जज वालों बहुत बहुत निघी जही सत श्री अकाल जी, हैलो, अदाब, सारिआं नू प्यार भरी नमस्ते जी। प्रोग्राम पहली गल ना बड़ा वधिया बाला ही प्रोग्राम का ना खिड़ी दोपहर आप भी फिर सरों का फुल ही बन के जाने सोना मैं क्या कैलिफोर्निया वालिया जिन्ने भी इस वेले मेनू देख रहे ने सुन रहे ने सारिया नू इस नमाणी जही आर्टिस्ट साजिया जज वालों बहुत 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 प्यार भरी सत श्री अकाल जी। ते बहुत बहुत स्वागत है स्रोतिया अपना टाइम शेयर करोगे अज यू नो सा खिड़ी दोपहर रौनक लाओगे सारिया नू अपने यू नो गाणिया दे नाल मोहित करोगे जिवे के तुसी यू नो हुण तक अपने व्यूवर्स नू करदे आ रहे हो। तो मैं इसे करके ही ऑपरचुनिटी लेना चाहती थी कि मैं क्या भी साढ़े यूएस ते कैनेडा वाले भी व्यूवर्स थानू भी थोड़े नाल रूबरू होण ते थोड़े नाल जानन। ते सब तो पहला यू नो मैं ये पूछना चाहनी हाँ कि वह केड़ा इहो जिहा गाणा सीगा जिहने साजिया जज नू द साजिया जज बनाता रीनाउंड कर दिता भी सारी दुनिया दे विच पता लग गया भी हाँ भी पंजाबियां दी कुड़ी साजिया जज आ गई है इंडस्ट्री दे विच। सोनिया गाने तो वैसे बहुत सी पहला ही मार्केट से पर एक्चुअली जिस गाने ने मेरी पहचान बनाई वाकई ही लोगों नू पता लग गया मेरे ऑडियंस नू मेरे स्रोतियां नू है ना वाहिगुरु दे आशीर्वाद नाल
ਉਹ ਗਾਣਾ ਹੈ ਜੀ ਮੇਰਾ ਸਾਹ ਚੜ ਜੂ, ਇਹਦਾ ਫਰਸਟ ਵਰਜਨ ਆਇਆ ਸੀਗਾ ਸਾਹ ਚੜ ਜੂ। ਹਾਂ ਇਹਦਾ ਫਰਸਟ ਵਰਜਨ ਸੀ ਫਿੱਟੇ ਮੂੰਹ ਤੇਰੇ, ਉਹਦਾ ਸੈਕਿੰਡ ਵਰਜਨ ਸੀ ਜਿਹੜਾ ਸਾਹ ਚੜ ਜੂ। ਉਸ ਗਾਣੇ ਨੂੰ ਰਿਲੀਜ਼ ਹੋਇਆ ਵੀ ਹੁਣ ਅੱਜ 4-5 ਸਾਲ ਹੋ ਗਿਆ, ਪਰ ਅੱਜ ਵੀ ਉਹ ਗਾਣਾ ਓਨਾ ਹੀ ਪਪੂਲਰ ਹੈ ਜਿੰਨਾ ਕਿ 4-5 ਸਾਲ ਪਹਿਲਾਂ ਸੀਗਾ। ਮਤਲਬ ਐਸੀ ਕੋਈ ਮੈਰਿਜ ਫੰਕਸ਼ਨ ਨਹੀਂ, ਕੋਈ ਬਰਥਡੇ ਪਾਰਟੀ ਨਹੀਂ, ਐਸਾ ਕੋਈ ਫੰਕਸ਼ਨ ਨਹੀਂ ਜਿੱਥੇ ਇਸ ਗਾਣੇ ਨੂੰ ਨਾ ਵਜਾਇਆ ਜਾਵੇ ਔਰ ਨਾ ਇੰਜੋਏ ਕਰੇ। ਸੋ ਇਸ ਗਾਣੇ ਤੋਂ ਹੀ ਮੈਨੂੰ ਪਹਿਚਾਨ ਮਿਲੀ ਔਰ ਇਸ ਗਾਣੇ ਦੇ ਬਦੌਲਤ ਹੀ ਅੱਜ ਸਾਜ਼ੀ ਅੱਜ ਤੁਹਾਡੇ ਸਾਹਮਣੇ ਹੈ। ਸੋ ਬਿਲਕੁਲ ਗਾਣਾ ਮੈਂ ਤੁਹਾਨੂੰ ਗਾ ਕੇ ਸੁਣਾਉਂਦੀ ਹਾਂ ਜੀ। ਬਿਲਕੁਲ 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 ਹੋ ਗਾਣੇ ਸੋਹਣੇ ਮੈਂ ਕੁੜੀਆਂ ਪੰਜਾਬ ਦੀ, ਮੇਰੀ ਬੱਲੇ ਬੱਲੇ ਦੁਨੀਆ ਏ ਜਾਣਦੀ। ਹੋ ਗਾਣੇ ਸੋਹਣੇ ਵੇ ਮੈਂ ਕੁੜੀਆਂ ਪੰਜਾਬ ਦੀ, ਮੇਰੀ ਬੱਲੇ ਬੱਲੇ ਦੁਨੀਆ ਏ ਜਾਣਦੀ। ਐਵੇਂ ਮਾਰ ਲੈਣੀਆਂ ਗੱਲ ਸੁਣ ਲਸ਼ਦਾਇਆ, ਹੋ ਗਾਣੇ ਮਾਰ ਲੈਣੀਆਂ ਗੱਲ ਸੁਣ ਲਸ਼ਦਾਇਆ। ਮੈਂ ਤਾਂ ਅੱਜ ਪੱਟ ਵੇ ਇਹ ਸਾਹ ਤੈਨੂੰ ਚੜ ਜੂ, ਸਾਹ ਤੈਨੂੰ ਚੜ ਜੂ, ਫਿੱਟੇ ਮੂੰਹ ਤੇ ਵਾਹ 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 ਵਾਹ, ਬਹੁਤ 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 ਸੋਹਣਾ। ਜਿਵੇਂ ਕਿ ਤੁਸੀਂ ਆਪ ਇੰਨੇ ਖੂਬਸੂਰਤ ਹੋ ਤੇ ਆਵਾਜ਼ ਤੇ ਮੈਂ ਕਹਿੰਦੀ ਮਾਸ਼ਾਅੱਲਾ, ਉਸ ਤੋਂ ਵੀ ਜ਼ਿਆਦਾ ਖੂਬਸੂਰਤ ਤੁਹਾਨੂੰ ਖੁਦਾ ਨੇ ਬਖਸ਼ਿਆ। ਥੈਂਕ ਯੂ ਸੋ ਮਚ, ਬਹੁਤ ਸੋਹਣੇ ਸੁਰਾਂ ਦੇ ਨਾਲ ਤੁਹਾਨੂੰ ਨਵਾਜਿਆ ਗਿਆ ਹੈ ਕਿ ਹਾਂ ਵੀ ਯੂ ਨੋ ਵੀ ਮੈਂ ਇਹ ਸੋਚ ਰਹੀ ਹਾਂ ਕਿ ਜਦੋਂ ਵੀ ਕੋਈ ਇਨਸਾਨ ਦੁਨੀਆਂ ਤੇ ਜਨਮ ਲੈਂਦਾ ਕੋਈ ਨਾ ਕੋਈ ਪਰਪਸ ਵਾਸਤੇ ਜ਼ਰੂਰ ਉਹ ਆਉਂਦਾ ਹੈ, ਤੇ ਜਿਵੇਂ ਕਿ ਤੁਹਾਡਾ ਪਰਪਸ ਸੀਗਾ ਕਿ ਤੁਸੀਂ ਯੂ ਨੋ ਵੀ ਐਂਟਰਟੇਨ ਕਰੋ ਆਪਣੇ ਵਿਊਵਰਸ ਨੂੰ ਆਪਣੀ ਸਿੰਗਿੰਗ ਦੇ ਨਾਲ ਰੂਬਰੂ ਕਰਾਓ, ਤੇ ਬਹੁਤ ਹੀ ਵਧੀਆ ਮੈਂ ਕਹਿੰਦੀ ਹਾਂ ਕਿ ਲੱਗ ਰਿਹਾ ਕਿ ਹਾਂਜੀ ਵੀ ਤੁਸੀਂ ਸਾਡੇ ਨਾਲ ਇਹ ਯੂ ਨੋ ਪਲੇਟਫਾਰਮ ਤੇ ਸਾਡੇ ਜਸ ਟੀਵੀ ਦੇ ਉੱਤੇ ਤੁਸੀਂ ਆਪਣਾ ਯੂ ਨੋ ਸ਼ੇਅਰ ਕਰ ਰਹੇ ਹੋ, ਤੇ ਹੁਣ ਤੇ ਲੋਕਡਾਊਨ ਹਾਂਜੀ ਲੋਕਡਾਊਨ ਚੱਲ ਰਿਹਾ, ਤੇ ਯੂਕੇ ਦੇ ਵਿੱਚ ਕੀ ਹਾਲ ਚਾਲ ਹੈ ਲੋਕਡਾਊਨ ਦਾ? ਵੈਸੇ ਲੋਕਡਾਊਨ ਅੱਗੇ ਨਾਲੋਂ ਤਾਂ ਕਾਫੀ ਹੁਣ ਜਿੱਦਾਂ ਤੁਹਾਨੂੰ ਪਤਾ ਕੇਸਿਸ ਘਟੇ ਨੇ, ਹੁਣ ਸਕੂਲ ਓਪਨ ਹੋ ਚੁੱਕੇ ਨੇ, ਤੇ ਵਾਹਿਗੁਰੂ ਨਾ ਇਹ ਦੁਬਾਰਾ ਦਿਨ ਦਿਖਾਵੇ ਕਦੀ ਕਿਸੇ ਨੂੰ ਵੀ। ਸੋ ਪਰਮਾਤਮਾ ਅੱਗੇ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਹੈ ਕਿ ਜਿਹਨਾਂ ਦੇ ਆਪਣੇ ਪਿਆਰੇ ਤੁਰ ਗਏ ਉਹਨਾਂ ਦੀ ਰੂਹਾਂ ਨੂੰ ਸ਼ਾਂਤੀ ਮਿਲੇ, ਔਰ ਇਹ ਜਿਹੜੀ ਅਸੀਂ ਜਿਹੜਾ ਇਸ ਕ੍ਰਾਈਸਿਸ ਦਾ ਟਾਈਮ, ਜਿਹੜੀ ਇਹ ਬਹੁਤ ਔਖੀ ਘੜੀ ਅਸੀਂ ਸਾਰੇ ਇਸ ਵੇਲੇ ਕੱਟ ਰਹੇ ਹਾਂ, ਜਲਦੀ ਸਾਨੂੰ ਸਾਰਿਆਂ ਨੂੰ ਇਸ ਘੜੀ ਤੋਂ ਛੁਟਕਾਰਾ ਮਿਲੇ। ਔਰ ਬਾਕੀ ਜਿੱਥੋਂ ਤੱਕ ਗੱਲ ਰਹੀ ਸਾਜ਼ੀਆ ਜੱਜ ਦੀ, ਸੋ ਸਾਜ਼ੀਆ ਜੱਜ ਨੇ ਵੀ ਲੋਕਡਾਊਨ ਦਾ ਕਾਫੀ ਫਾਇਦਾ ਉਠਾਇਆ। ਵੈਸੇ ਹੁਣ ਕਰਦੇ ਵੀ ਕੀ ਹਨਾ, ਘਰੇ ਰਹਿ ਰਹਿ ਕੇ ਸਭ ਤੋਂ ਵੱਡਾ ਫਾਇਦਾ ਇਹ ਉਠਾਇਆ ਕਿ ਅਸੀਂ ਖਾਧਾ ਬਹੁਤ, ਓਨੀ ਹੀ ਅਸੀਂ ਐਕਸਰਸਾਈਜ਼ ਕੀਤੀ ਕਿਉਂਕਿ ਪਰਿਵਾਰ ਸਾਰਾ ਘਰ ਸੀ, ਫੈਮਿਲੀ ਸਾਰੀ ਘਰ ਸੀ, ਫੁੱਲ ਇੰਜੋਇਮੈਂਟ ਕੀਤੀ। ਹਾਂ ਕਿਤੇ ਨਾ ਕਿਤੇ ਮਨ ਚ ਦੁੱਖ ਜ਼ਰੂਰ ਹੁੰਦਾ ਸੀ ਜਦੋਂ ਦੇਖਦੇ ਸੀ ਇੰਨੇ ਇੱਥੇ ਡੈਥਾਂ ਹੋ ਗਈਆਂ, ਇੰਨੇ ਲੋਕ ਇੱਥੇ ਮਰ ਗਏ ਕੋਰੋਨਾ ਦੇ ਕਾਰਨ। ਸੋ ਕਹਿ ਸਕਦੇ ਹਾਂ ਕਿ ਵਧੀਆ ਵੀ ਸੀ ਔਰ ਜ਼ਿੰਦਗੀ ਦਾ ਦੌਰ ਹੈ ਜਿਹੜਾ ਕਿ ਅਸੀਂ ਅਰਦਾਸ ਕਰਾਂਗੇ ਕਿ ਕਦੀ ਵੀ ਸਾਰੀ ਦੁਨੀਆਂ ਦੇ ਵਿੱਚ ਇਹ ਦੌਰ ਕਿਸੇ ਨੂੰ ਵੀ ਦੇਖਣ ਨੂੰ ਨਾ ਮਿਲੇ। ਬਿਲਕੁਲ ਮਾੜਾ ਮਾੜਾ ਟਾਈਮ, ਮਾੜਾ ਟਾਈਮ ਸੀਗਾ। ਤੇ ਸਾਜ਼ੀਆ ਜੀ, ਤੁਸੀਂ ਸਾਡੇ ਵਿਊਵਰਸ ਨੂੰ ਇਹ ਵੀ ਦੱਸੋ ਵੀ ਤੁਸੀਂ ਇੱਕ ਆਪ ਤੁਹਾਡੀਆਂ ਐਲਬਮਸ ਆ ਚੁੱਕੀਆਂ ਨੇ, ਤੁਸੀਂ ਇੰਨੇ ਗਾਣੇ ਗਾਏ ਹੈਗੇ ਨੇ ਵੀ ਯੂ ਨੋ, ਤੇ ਨਾਲ ਦੇ ਨਾਲ ਤੁਸੀਂ ਲਾਈਵ ਪਰਫਾਰਮੈਂਸਿਸ ਵੀ ਕਰਦੇ ਹੋ ਜੀ? ਬਿਲਕੁਲ, ਤੇ ਇਹ ਸਿਰਫ ਆਪਾਂ ਯੂਕੇ ਦੇ ਵਿੱਚ ਕਰਦੇ ਹਾਂ ਕਿ ਆਪਾਂ ਪੂਰੇ ਯੂ ਨੋ ਵੀ ਵਰਲਡ ਵਾਈਡ ਆਪਾਂ ਜਿੱਥੋਂ ਜਾਂਦੇ ਹਾਂ? ਜਦੋਂ ਤਾਂ ਮੈਂ ਇੰਡੀਆ ਸੀ ਸੋਨੀਆ, ਤੇ ਆਈ ਥਿੰਕ ਇੰਡੀਆ ਦਾ ਐਸਾ ਕੋਈ ਸ਼ਹਿਰ ਨਹੀਂ ਸੀ ਜਿੱਥੇ ਅਸੀਂ ਪਰਫਾਰਮੈਂਸ ਨਹੀਂ ਸੀ ਕੀਤੀ, ਬਹੁਤ ਆਲਮੋਸਟ ਸਾਰਾ ਅਸੀਂ ਕਵਰ ਕੀਤਾ ਹੋਇਆ ਸੀ। ਤੇ ਹੁਣ ਜਦ ਅਸੀਂ ਇੱਥੇ ਯੂਕੇ ਸੈਟਲ ਹੋਏ ਹਾਂ, ਅਸੀਂ ਜਰਮਨੀ ਤੋਂ ਸੈਟਲ ਹੋਏ ਹਾਂ, ਸਾਨੂੰ ਇੱਥੇ 10-11 ਸਾਲ ਹੋ ਗਏ ਆਇਆਂ ਨੂੰ, ਯੂਕੇ ਦੇ ਵਿੱਚ ਵੀ ਅਸੀਂ ਬਹੁਤ ਸਾਰੇ ਸ਼ੋਜ਼ ਕਰੀਦੇ ਆ, ਮਤਲਬ ਹਰ ਟਾਈਪ ਦਾ ਸ਼ੋਜ਼ ਕਰੀਦਾ। ਇਹਨਾਂ ਦਿਨਾਂ 'ਚ ਤਾਂ ਤੁਹਾਨੂੰ ਪਤਾ ਕਿ ਮੇਲਿਆਂ ਦੀਆਂ ਕਿੰਨੀਆਂ ਧੂੰਮਾਂ ਹੁੰਦੀਆਂ ਹਨਾ, ਹਰ ਪਾਸੇ ਮੇਲੇ ਹੀ ਮੇਲੇ ਚੱਲ ਰਹੇ ਹੁੰਦੇ ਆ, ਕਈ ਵਾਰੀ ਇੱਕ ਦਿਨ 'ਚ 2-2 ਮੇਲੇ ਕਰੀਦੇ ਆ, ਪੂਰਾ ਯੂਰਪ ਮਤਲਬ ਹਰ ਪਾਸੇ ਮੇਲੇ ਲੱਗੇ ਹੁੰਦੇ ਆ, ਵੱਖ ਵੱਖ ਜਗ੍ਹਾ ਤੇ ਜਾਣ ਦਾ ਮੌਕਾ ਮਿਲਦਾ ਔਰ ਆਪਣੀ ਆਡੀਅੰਸ ਦੇ ਰੂਬਰੂ ਹੋਣ ਦਾ ਮੌਕਾ ਮਿਲਦਾ। ਸੋ ਯੂਰਪ, ਇੰਡੀਆ,
ਵਾਹਿਗੁਰੂ ਦੀ ਮਿਹਰ ਨਾਲ ਸੱਚੀ ਪਾਤਸ਼ਾਹ ਦੀ ਮਿਹਰ ਨਾਲ ਤਕਰੀਬਨ ਤਕਰੀਬਨ ਆਪਾਂ ਹਰ ਪਾਸੇ ਆਪਣੇ ਸ਼ੋਜ਼ ਕਰ ਚੁੱਕੇ ਹਾਂ ਔਰ ਨਾਟ ਈਵਨ ਓਨਲੀ ਪੰਜਾਬੀ ਸ਼ੋਜ਼, ਮੈਂ ਬਾਲੀਵੁੱਡ ਸ਼ੋਜ਼ ਵੀ ਕਰਦੀ ਹਾਂ, ਮੈਂ ਮਾਤਾ ਰਾਣੀ ਦੇ ਜਾਗਰਣ ਵੀ ਕਰਦੀ ਹਾਂ ਜਿੱਦਾਂ ਸੋਨੀਆ ਨੇ ਬੜੀ ਅੱਛੀ ਇੰਟਰੋਡਕਸ਼ਨ ਦਿੱਤੀ। ਔਰ ਮੈਂ ਹਾਈਲਾਈਟ ਗੱਲ ਇਹ ਹੈ ਸੋਨੀਆ ਕਿ ਫਸਟ ਟਾਈਮ ਇੰਨੀ ਵਧੀਆ ਇੰਟਰੋਡਕਸ਼ਨ ਕਿਸੇ ਨੇ ਦਿੱਤੀ ਆ, ਅਦਰਵਾਈਜ਼ ਮੈਨੂੰ ਮੋਸਟਲੀ ਹਰ ਇੰਟਰਵਿਊ ਚ ਮੈਨੂੰ ਆਪ ਹੀ ਸਾਰਾ ਕੁਛ ਐਕਸਪਲੇਨ ਕਰਨਾ ਪੈਂਦਾ, ਕਿੱਥੇ ਮੈਂ ਜੰਮੀ ਹੈ, ਕਿੱਥੇ ਮੈਂ ਪੜ੍ਹੀ ਹੈ, ਕਿੱਥੇ ਮੈਂ ਕੀ ਕੀਤਾ। ਸੋ ਹਰ ਇੰਟਰਵਿਊ ਆਪਣੀ ਆਪਣੇ ਆਪਣੇ ਟਾਈਪ ਨਾਲ ਬਹੁਤ ਅੱਛੀਆਂ ਹੁੰਦੀਆਂ, ਪਰ ਇਹ ਫਸਟ ਟਾਈਮ ਹੈ ਕਿ ਸੋਨੀਆ ਨੇ ਮੇਰੀ ਅੱਧੀ ਇੰਟਰੋਡਕਸ਼ਨ ਆਪ ਹੀ ਦਿੱਤੀ, ਸੋ ਦੈਟਸ ਗੁੱਡ ਫੋਰ ਮੀ, ਵਧੀਆ ਲੱਗਾ। ਕਿ ਹੁਣ ਚੱਲ ਰਿਹਾ, ਹੁਣ ਮੇਲੇ ਵਗੈਰਾ ਤਾਂ ਤੁਹਾਨੂੰ ਪਤਾ ਨਹੀਂ ਹੋ ਰਹੇ, ਬਾਕੀ ਹਾਂ ਰਿਆਜ਼ ਚੱਲ ਰਿਹਾ, ਸਾਰਾ ਕੁਛ ਚੱਲ ਰਿਹਾ, ਘਰ ਰਹਿ ਕੇ ਹੋਰ ਵਧੀਆ ਵਧੀਆ ਕੁਛ ਲਿਖਣ ਦਾ, ਕੁਛ ਗਾਉਣ ਦਾ, ਕੁਛ ਰਿਆਜ਼ ਕਰਨ ਦਾ ਜ਼ਿਆਦਾ ਟਾਈਮ ਮਿਲ ਰਿਹਾ। ਤੋ ਬਿਲਕੁਲ ਬਸ ਇਸੇ ਤਰ੍ਹਾਂ, ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ ਜਦੋਂ ਬੰਦਾ ਘਰ ਰਹਿੰਦਾ ਤੇ ਘਰੇ ਪਰਿਵਾਰ ਦੇ ਨਾਲ ਪੂਰਾ ਫਨ ਵੀ ਕਰੀਦਾ ਹੁੰਦਾ, ਪੂਰਾ ਫਨ, ਪੂਰਾ ਪੂਰਾ ਫਨ ਹੁੰਦਾ, ਟਾਈਮ ਕਿੱਥੇ ਨਿਕਲ ਜਾਂਦਾ ਪਤਾ ਹੀ ਨਹੀਂ ਲੱਗਦਾ ਹੈਗਾ, ਅੱਧਾ ਤੇ ਕੰਮ ਕੰਮਾਂ ਕਾਰਾਂ ਦੇ ਵਿੱਚ ਹੀ ਨਿਕਲ ਜਾਂਦਾ। ਤੇ ਲੋਕਡਾਊਨ ਦਾ ਮੈਂ ਇੱਕ ਫਾਇਦਾ ਹੋਰ ਉਠਾਇਆ ਸੋਨੀਆ, ਮੈਂ ਕਰੇਲੇ ਬਹੁਤ ਸੋਹਣੇ ਬਣਾ ਦਿੱਤੇ। ਹਾਏ ਸੱਚੀ, ਹਾਂ ਮੈਂ ਮੈਂ ਦੱਸਦੀ ਆ ਨਾ ਕਿ ਐਕਚੁਅਲੀ ਜਦੋਂ ਸਾਡੇ ਘਰ ਕਰੇਲੇ ਬਣਦੇ ਆ ਨਾ, ਕਰੇਲੇ ਦੇ ਪਿੱਛੇ ਸਾਡੀ ਕਰੇਲੇ ਤੇ ਭਿੰਡੀ ਜਦੋਂ ਬਣਦੀ ਹੈ ਸਾਡੀ ਘਰ ਚ ਨਾ, ਹਮੇਸ਼ਾ ਹੀ ਥੋੜੀ ਚੂੰ ਚੂੰ ਹੋ ਜਾਂਦੀ ਹੈ। ਕੈਨ ਯੂ ਇਮੇਜਿਨ, ਇੱਕ ਦਿਨ ਮੈਂ ਕਰੇਲੇ ਬਣਾਏ ਤੇ ਮੇਰੇ ਹਸਬੈਂਡ ਕਹਿੰਦੇ ਥੋੜੀ ਜਿਹੀ ਤਰੀ ਦੇ ਕੇ ਜਾਈ। ਮੈਂ ਕਿਹਾ ਹੈ ਬਣਾਈ ਤਾਂ ਮੈਂ ਕਰੇਲੇ ਆ, ਤਰੀ ਕਿੱਥੋਂ ਦੇ ਦਵਾਂ ਇਹ ਮੈਂ, ਕਿਉਂਕਿ ਮੈਨੂੰ ਕਰੇਲੇ ਨੀ ਸੀ ਬਣਾਉਣੇ ਆਉਂਦੇ ਪਹਿਲਾਂ। ਮੈਂ ਕਿਹਾ ਤਰੀ ਕਿਉਂ ਮੰਗਦੇ ਪਏ, ਬਣਾਏ ਤਾਂ ਮੈਂ ਕਰੇਲੇ ਆ ਬਈ। ਤੇ ਕਹਿੰਦੇ ਥੋੜੀ ਜਿਹੀ ਨਾ ਮੈਨੂੰ ਥੋੜੀ ਜਿਹੀ ਹਾਂ ਤਰੀ ਦੇ ਕੇ ਜਾ, ਥੋੜੀ ਜਿਹੀ ਗ੍ਰੇਵੀ ਚਾਹੀਦੀ ਹੈ ਮੈਨੂੰ। ਮੈਂ ਕਿਹਾ, ਮੈਂ ਭੱਜ ਕੇ ਆਈ, ਮੈਂ ਕਿਹਾ ਕਰੇਲੇ ਖਾ ਰਹੇ ਹੋ, ਤਰੀ ਕਿੱਥੋਂ ਦੇ ਦਾ। ਤੇ ਮਤਲਬ ਮੈਂ ਕਹਿਣ ਦਾ ਮਤਲਬ ਸੀ ਕਰੇਲਿਆਂ ਦੇ ਵਿੱਚ ਹਰ ਵਾਰੀ ਪਤਾ ਨੀ ਕਿੱਥੋਂ ਪਾਣੀ ਆ ਜਾਂਦਾ ਸੀ, ਮੇਰੇ ਕੋਲ ਪਾਣੀ ਆ ਜਾਂਦਾ ਸੀਗਾ ਬਿਲਕੁਲ। ਅਸੀਂ ਤੇ ਮੈਂ ਕਹਿੰਦੀ ਹਾਂ ਯੂਕੇ ਜਿੱਦਣ ਮੈਂ ਆਈ, ਮੈਂ ਪਹਿਲਾਂ ਸਾਜਿਆ ਜੀ ਕੋ ਆ ਗਈ, ਕਰੇਲੇ ਜ਼ਰੂਰ ਖਾਣੇ ਨੇ, ਔਰ ਤਰੀ ਵਾਲੇ ਨਹੀਂ ਹੋਣੇ ਹੁਣ ਕਰੇਲੇ। ਨਹੀਂ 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 ਹੁਣ ਵਧੀਆ ਵਾਲੇ ਹੋਣਗੇ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਬਿਲਕੁਲ, ਗੱਲਾਂ ਆਪਾਂ ਏਦਾਂ ਹੀ ਕਰੀਏ, ਲੋਕਡਾਊਨ ਦਾ ਫਾਇਦਾ ਵੀ ਹੋਇਆ ਔਰ ਨੁਕਸਾਨ ਵੀ ਹੋਇਆ। ਬਿਲਕੁਲ ਬਿਲਕੁਲ ਬਿਲਕੁਲ, ਗੱਲਾਂ ਆਪਾਂ ਏਦਾਂ ਹੀ ਕਰੀ ਜਾਣੀਆਂ। ਤੇ ਹੁਣ ਟਾਈਮ ਹੋ ਗਿਆ ਕਿ ਨਿੱਕੀ ਜੀ ਬ੍ਰੇਕ ਦਾ, ਤੇ ਆਪਾਂ ਵਿਊਵਰਸ ਨੂੰ ਕਹਿ ਦਈਏ ਤੁਸੀਂ ਸਾਨੂੰ ਏਦਾਂ ਹੀ ਦੇਖਦੇ ਰਹੋ, ਪਿਆਰ ਦਿੰਦੇ ਰਹੋ, ਤੇ ਮੈਂ ਸਾਜ਼ੀਆ ਜੀ ਨੂੰ ਲੈ ਕੇ ਬਸ ਬ੍ਰੇਕ ਤੋਂ 2 ਸੈਕਿੰਡਾਂ ਦੇ ਵਿੱਚ ਹੀ, ਨਹੀਂ 2 ਸੈਕਿੰਡ ਨਹੀਂ, ਬਸ ਥੋੜੇ ਜਿਹੇ ਜੀ ਆ ਜਾਣਾ ਵਾਪਸ। ਹਾਂਜੀ, ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਗੱਲਾਂ ਚੱਲ ਰਹੀਆਂ ਸੀ ਸਾਜ਼ੀਆ ਜੱਜ ਮੈਮ ਦੇ ਨਾਲ, ਜਿਨ੍ਹਾਂ ਨੇ ਲੋਕਡਾਊਨ ਦਾ ਭਰਪੂਰ ਫਾਇਦਾ ਚੁੱਕਿਆ ਤੇ ਕਰੇਲੇ ਤੇ ਭਿੰਡੀਆਂ ਬਣਾਉਣ 'ਚ ਐਕਸਪਰਟ ਹੋ ਗਏ ਬਿਲਕੁਲ। ਤੇ ਹੁਣ ਜਦੋਂ ਵੀ ਆਪਾਂ ਕਿਤੇ ਯੂਕੇ ਦਾ ਗੇੜਾ ਮਾਰਨਾ ਹੈ ਨਾ, ਤੇ ਸਾਜ਼ੀਆ ਮੈਮ ਕੋਲ ਜਾ ਕੇ ਜ਼ਰੂਰ ਆਪਾਂ ਕਰੇਲੇ ਤੇ ਭਿੰਡੀਆਂ ਖਾ ਕੇ ਆਉਣੀਆਂ ਨੇ। ਬਿਲਕੁਲ ਹੈ ਨਾ। ਤੇ ਸਾਜ਼ੀਆ ਮੈਮ, ਹੁਣ ਆਪਾਂ ਨਾ ਪਹਿਲਾਂ ਇੱਕ ਕਾਲਰ ਨਾਲ ਗੱਲ ਕਰ ਲੈਂਦੇ ਹਾਂ, ਕਿਉਂਕਿ ਸਾਡੇ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਡੇ US ਦੇ ਆਡੀਅੰਸ ਦੇ ਨਾਲ ਵੀ ਕਨੈਕਟ ਕਰੋ ਤੇ ਉਹਨਾਂ ਦੇ ਵੀ ਆਪਾਂ ਫੀਡਬੈਕ ਲਈਏ ਤੇ ਜਾਣੀਏ। ਹਾਂਜੀ, ਤੇ ਆਪਾਂ ਇੱਦਾਂ ਗੱਲਾਂ ਤੇ ਆਪਾਂ ਕਰੀ ਜਾਣੀਆਂ, ਗੱਲਾਂ ਤੇ ਆਪਾਂ ਮੁੱਕੋ ਨੀ ਦੇਣੀਆਂ। ਬਿਲਕੁਲ ਬਿਲਕੁਲ, ਕਾਲਰ ਲਓ ਜੀ, ਬਿਲਕੁਲ ਪਹਿਲਾਂ ਤਾਂ। ਹਾਂਜੀ, ਹੈਲੋ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਬਸ ਵਧੀਆ ਹਰਮਿੰਦਰ ਮੈਮ, ਤੁਸੀਂ ਸੁਣਾਓ? ਖੂਬਸੂਰਤ ਕਾ ਏਕ ਪਲ ਹਿੱਸਾ ਬਣ ਜਾਤਾ ਹੈ, ਯਾਨੀ ਕੌਣ ਜ਼ਿੰਦਗੀ ਕਾ ਹਿੱਸਾ ਬਣ ਜਾਤਾ ਹੈ। ਕੁਛ ਲੋਕ ਜ਼ਿੰਦਗੀ ਮੇ ਐਸੇ ਮਿਲਤੇ ਹੈ ਜਿਨਸੇ ਕਦੇ ਵੀ ਨਾ ਟੂਟਨੇ ਵਾਲਾ ਰਿਸ਼ਤਾ ਬਣ ਜਾਤਾ ਹੈ। ਵਾਹ ਵਾਹ ਵਾਹ, ਬਹੁਤ ਬਹੁਤ ਸੋਹਣੀ ਗੱਲ ਕੀਤੀ। ਤੇ ਹਰਮਿੰਦਰ ਮੈਮ, ਤੁਸੀਂ ਸਾਜ਼ੀਆ ਮੈਮ ਨੂੰ ਤੁਸੀਂ ਕੀ ਕਹਿਣਾ ਚਾਹੋਗੇ? ਮੈਂ ਸਾਜ਼ੀਆ ਮੈਮ ਨੂੰ ਕਹਾਂਗੀ, ਸਾਜ਼ੀਆ
मैं मेरा गाना सुने जरा सूफी गाना गाया एक तुम फरियाद पीरां दे पीरां दे पीरां चलो मैं साधिया मैम रिक्वेस्ट आ रही है तुसी सुना दो सुल्तान बाहू तो कर दी है सो बहुत क्योंकि बहुत घट फीमेल्स ने जेडे इस नु गाउंदे ने सुल्तान बाहू नु फरियाद तो गाउंदे ने एक सूफी कलाम तो अपनी शुरुआत करदे ने सो मेनू बड़ा सुकून मिलता और ऑडियंस नु कुछ नवा सुनन नु मिलता है क्योंकि अक्सर असीं देखदे हां कि जदों असीं मेलियां ते जाईदा असीं असीं धार्मिक गीत गा लईदे आ चक्कने गीत गाईदे पर इह इक डफ रिदम ते जदों गाईदा इक अपनी रूहदारी नु ता जिहड़ा सानू ता इक अंदरों बहुत अच्छी फीलिंग आंदी है नाल दी नाल ऑडियंस नु इस दे नाल बहुत वधिया मजा आंदा बहुत परमाहुंगारा मिलता है बिल्कुल बिल्कुल मैं जिस तरह टप्पे गाउंदी है मैं चुका
देख के लरजू अड्डे ती ते वजू हर ताने बेड़े आसमाने तो मैं चांजरा मंगवाया मुल्तान तो होनी मैं चांजरा मंगवाया मुल्तान तो होनी मैं चांजरा मंगवाया मुल्तान तो। भैन जी ने एक फरमाइश की थी अपन और बिल्कुल बिल्कुल जस्टी भी देख रहे हैं जिन्हें भी मेरे श्रोते ने जिन्हें भी मेनु चाहन वाले ने सुन रहे ने वेख रहे ने बिलकुल बिलकुल आप एनर्जी ऐदा ही हुण रखना है ते टाइम हो गया एक होर निके जे ब्रेक दा ते आपां लैने आ ब्रेक ते अपने को कॉल्स भी काफी आ गईआं ने ते आपां कॉलर्स दे नाल भी गल्लां करनीआं ने ਹਾਂਜੀ ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਗੱਲਾਂ ਚੱਲ ਰਹੀਆਂ ਨੇ ਸਾਜ਼ੀਆ ਜੱਜ ਮੈਮ ਦੇ ਨਾਲ ਤੇ ਨਾਲ ਨਾਲ ਆਪਾਂ ਹੁਣ ਇੱਕ ਹੋਰ ਸਾਜ਼ੀਆ ਮੈਮ ਕਾਲਰ ਵੀ ਲੈ ਲਈਏ ਨਾਲ ਹੀ ਤੇ ਨਾਲ ਉਹਨਾਂ ਨਾਲ ਵੀ ਆਪਾਂ ਗੱਲ ਕਰ ਲਈਏ ਕਿਉਂਕਿ ਯੂ ਨੋ ਵਿਊਵਰਸ ਵੀ ਚਾਹੁੰਦੇ ਨੇ ਕਿ ਤੁਹਾਡੇ ਨਾਲ ਉਹ ਇੰਟਰੈਕਟ ਕਰਨ। ਹੈਲੋ ਜੀ ਸਤਿ ਸ਼੍ਰੀ ਅਕਾਲ ਸੁਦਰਸ਼ਨ ਮੈਮ। ਸਤਿ ਸ਼੍ਰੀ ਅਕਾਲ ਜੀ ਸੁਸ਼ਾਲਿਆ ਜੀ ਯੂ ਆਰ ਵੈਲਕਮ। ਥੈਂਕ ਯੂ ਸੋ ਮਚ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ। ਹੈਲੋ ਸਾਜ਼ੀਆ। ਹਾਂਜੀ ਹਾਂਜੀ ਆਵਾਜ਼ ਆ ਰਹੀ ਹੈ ਤੁਹਾਡੀ ਮੈਮ। ਸੁਣ ਰਹੀ ਹੈ ਜੀ ਮੈਂ ਤੁਹਾਡੀ ਆਵਾਜ਼ ਆ ਰਹੀ ਮੈਨੂੰ ਸਤਿ ਸ਼੍ਰੀ ਅਕਾਲ ਜੀ। ਸੰਦ ਆਵਾਜ਼ ਔਰ ਬਹੁਤ ਖੂਬਸੂਰਤ ਆਵਾਜ਼ ਹੈ। ਥੈਂਕ ਯੂ ਸੋ ਮਚ ਜੀ ਥੈਂਕ ਯੂ ਸੋ ਸਵੀਟ ਆਫ ਯੂ। ਬਿਲਕੁਲ ਬਿਲਕੁਲ ਕਈ ਵਾਰੀ ਸੁੱਕੇ ਸੁੱਕੇ ਖਾਣ ਨੂੰ ਜੀ ਨਹੀਂ ਕਰਦਾ ਹੈਗਾ ਨਾ ਫਿਰ। ਬਟ ਹਾਂ ਜੇ ਫਿਰ ਵੀ ਕਿਸੇ ਨੇ ਤਰੀ ਵਾਲੇ ਕਰੇਲੇ ਸਿੱਖਣੇ ਹੋਣ ਤਾਂ ਵੈਲਕਮ ਐਨੀ ਟਾਈਮ ਯੂਕੇ ਆ ਕੇ ਮੇਰੇ ਤੋਂ ਸਿੱਖ ਸਕਦੇ ਹੋ। ਕਰੇਲਿਆਂ ਦੇ ਦੋ ਲਾਈਨਾਂ ਸੁਣਾ ਦਿਓ ਕਹਿੰਦੇ ਕਰੇਲਿਆਂ ਦੇ ਉੱਤੇ ਦੋ ਲਾਈਨਾਂ ਇਹ ਤਾਂ ਹੁਣ ਜਿਨ੍ਹਾਂ ਨੇ ਵਿਚਾਰਿਆਂ ਨੇ ਖਾ ਕੇ ਬਰਦਾਸ਼ਤ ਕੀਤੇ ਸੀ ਉਹ ਕੀ ਸੁਣਾ ਸਕਦੇ। ਸੁਦਰਸ਼ਨ ਮੈਮ ਨੇ ਬਹੁਤ ਸੋਹਣਾ ਗਾਣਾ ਗਾਤਾ। ਬਿਲਕੁਲ ਬਿਲਕੁਲ ਥੈਂਕ ਯੂ ਸੋ ਮਚ ਸੁਦਰਸ਼ਨ ਮੈਮ ਕਾਲ ਕਰਨ ਵਾਸਤੇ। ਬਹੁਤ ਬਹੁਤ ਸ਼ੁਕਰੀਆ ਜੀ ਬਹੁਤ ਬਹੁਤ ਸ਼ੁਕਰੀਆ। ਬਾਲੀਵੁੱਡ ਜਦੋਂ ਤੁਸੀਂ ਗਏ ਉੱਥੇ ਦਾ ਤੁਹਾਡਾ ਸਫ਼ਰ ਕਿੱਦਾਂ ਦਾ ਰਿਹਾ, ਕਿਵੇਂ ਦਾ ਹੰਗਾਰਾ ਮਿਲਿਆ ਉੱਧਰ ਤੇ ਸਬੱਬ ਕਿੱਦਾਂ ਬਣਿਆ ਕਿ ਹਾਂ ਵੀ ਮੈਂ ਬਾਲੀਵੁੱਡ ਮੂਵੀ ਦੇ ਵਿੱਚ ਗਾਣਾ ਗਾਉਣਾ। ਜੀ ਐਕਚੁਅਲੀ ਸੋਰੀ ਇਸ ਤਰ੍ਹਾਂ ਹੋਇਆ ਸੀ ਕਿ ਮੈਂ ਮੇਰੀ ਇੱਕ ਐਲਬਮ ਪੰਜਾਬੀ ਐਲਬਮ ਦੀ ਰਿਕਾਰਡਿੰਗ ਸੀ, ਅਸੀਂ ਮੁੰਬਈ ਰਿਕਾਰਡ ਕਰ ਰਹੇ ਸੀ ਤੇ ਉੱਥੇ ਕਿਉਂਕਿ ਮੇਰੀ ਵੋਕਲ ਟੋਨ ਥੋੜੀ ਹਿੰਦੀ ਵੀ ਹੈ ਥੋੜੀ ਕਿ ਬਹੁਤ ਸਾਰੀ, ਮੈਂ ਪਹਿਲਾਂ ਬਹੁਤ ਸਾਰੇ ਮੈਕਸੀਮਮ ਸ਼ੋਜ਼ ਦੀ ਜਦੋਂ ਇੰਡੀਆ ਸੀ ਡੈਲੀ ਮੁੰਬਈ ਮੈਂ ਬਾਲੀਵੁੱਡ ਸ਼ੋਜ਼ ਦੀ ਕਰਦੀ ਸੀ। ਸੋ ਉੱਥੇ ਕਿਸੇ ਨੂੰ ਮੇਰੀ ਵੋਕਲ ਅੱਛੀ ਲੱਗੀ ਸਟੂਡੀਓ ਦੇ ਵਿੱਚ ਤੇ ਉਹਨਾਂ ਨੇ ਕਿਹਾ ਏਦਾਂ ਇੱਕ ਮੂਵੀ ਦਾ ਸੌਂਗ ਹੈ ਜੀ ਤੁਸੀਂ ਗਾਣਾ ਪਸੰਦ ਕਰੋਗੇ। ਮੈਂ ਕਹਿੰਦਾ ਕਿ ਭਾਲੇ ਦੋ ਅੱਖਾਂ ਹੈਨਾ ਗਾਉਣ ਦਾ ਹਰ ਕੋਈ ਮੌਕਾ ਲੱਭਦਾ ਹੁੰਦਾ ਹੈਨਾ। ਸੋ ਮੈਨੂੰ ਇਸ ਤਰ੍ਹਾਂ ਸਵਾਬ ਬਣਿਆ ਔਰ ਮੈਂ ਉਹ ਗਾਣਾ ਗਾਇਆ। ਹੁਣ ਦੇਖੋ ਵਾਹਿਗੁਰੂ ਨੇ ਚਾਹਿਆ ਤਾਂ ਸ਼ਾਇਦ ਜਲਦੀ ਰਿਲੀਜ਼ ਹੋ ਜਾਏਗਾ ਉਹ ਗਾਣਾ। ਉਸ ਤੋਂ ਬਾਅਦ ਫਿਰ ਇੱਕ ਦੋ ਗਾਣੇ ਹੋਰ ਵੀ ਕੀਤੇ ਹੋਏ ਆਪਾਂ, ਮੈਨੂੰ ਤਾਂ ਮਤਲਬ ਮੇਰੀ ਆਡੀਅੰਸ ਤੋਂ ਜ਼ਿਆਦਾ ਤਾਂ ਮੈਨੂੰ ਖੁਦ ਨੂੰ ਬਹੁਤ ਕਿਉਰਿਓਸਿਟੀ ਹੈ ਕਿ ਕਦੋਂ ਉਹ ਮੂਵੀ ਰਿਲੀਜ਼ ਹੋਣ ਤੇ ਕਦੀ ਆਪਾਂ ਬਿਲਕੁਲ ਕਦੋਂ ਅਸੀਂ ਸਾਜ਼ੀਆ ਜੱਜ ਮੈਮ ਨੂੰ ਤੇ ਬਾਲੀਵੁੱਡ ਦੇ ਵਿੱਚ ਧੁੰਮਾ ਪਾਉਂਦੇ ਵੀ ਸੁਣਾਂਗੇ ਤੇ ਗਾਣੇ ਔਨ ਰਿਪੀਟ ਜਿਵੇਂ ਕਿ ਬਾਕੀ ਉਹਨਾਂ ਦੇ ਗਾਣੇ ਔਨ ਰਿਪੀਟ ਚੱਲਦੇ ਆ ਬਿਲਕੁਲ ਓਦਾਂ ਹੀ ਇਹ ਵੀ ਗਾਣੇ ਚੱਲਣਗੇ। ਤੇ ਸਾਜ਼ੀਆ ਮੈਮ ਤੇ ਮੈਂ ਪੁੱਛਣਾ ਸੀਗਾ ਕਿ ਜਦੋਂ ਤੁਸੀਂ ਲਾਈਵ ਸ਼ੋ ਕਰਦੇ ਹੋ ਠੀਕ ਹੈ ਨਾ, ਤੇ ਉਦੋਂ ਤੁਹਾਨੂੰ ਉਹ ਜ਼ਿਆਦਾ ਪਸੰਦ ਹੈ ਕਿ ਜਿਹੜੇ ਤੁਸੀਂ ਰਿਕਾਰਡਡ ਸੈਸ਼ਨ ਕਰਦੇ ਹੋ ਜਾਂ ਕਿਵੇਂ, ਕਿਉਂਕਿ ਲਾਈਵ ਸ਼ੋ ਦੇ ਵਿੱਚ ਐਕਸਪੀਰੀਅੰਸ ਕਿੱਦਾਂ ਦਾ ਰਹਿੰਦਾ? ਮੈਂ ਅੱਜ ਤੱਕ ਆਈ ਥਿੰਕ ਮੈਨੂੰ ਨੀ ਲੱਗਦਾ ਮੈਂ ਲਾਈਵ ਸ਼ੋ ਹਾਲ ਤੱਕ ਕੋਈ ਅਟੈਂਡ ਕੀਤਾ ਹੋਊਗਾ। ਉਦਾਂ ਜਿੱਦਾਂ ਵਿਆਹਾਂ ਤੇ ਵੀ ਸਿੰਗਰ ਆਉਂਦੇ ਹੁੰਦੇ ਸੀ ਗਾਉਂਦੇ ਹੁੰਦੇ ਸੀ ਉਹ ਜ਼ਰੂਰ ਦੇਖਿਆ, ਪਰ ਜਿਹੜਾ ਲਾਈਵ ਕੌਨਸਰਟ ਹੁੰਦਾ ਹੈ ਨਾ ਉਹਦਾ ਕੋਈ ਐਕਸਪੀਰੀਅੰਸ ਕੋਈ ਮੈਮਰੀ ਆਪਣੀ ਸਾਡੇ ਨਾਲ ਸ਼ੇਅਰ ਕਰੋ।
मैं वैसे मोस्टली लाइव शोज़ ही करती हाँ, मैं बहुत प्रेयर करती हाँ कैरियोके ते शोज़। असी जदों इंडिया से तो इंडिया तो पता ही है कि सारे मोस्टली इतने लाइव शोज़ ही होंगे ने। ईवन इतने भी असी सारे शोज़ लाइव ही करीदे, कोई एक दिक शो होंगे है जेडे कि असी कैरियोके ते करीदा सीडी दे नाल करीदे। अदरवाइज 99% जेडे शोज़ है असी लाइव ही करदे। मैं फर्स्ट प्रेफरी जेडी होंगी है मेरी वो लाइव शोज ही होंगी है, क्योंकि लाइव शोज का एक अपना मजा है। उहदे विच आर्टिस्ट खेड सकदा स्टेज ते, जो थोड़े जो तुसी सुर लाने है, जो तुसी खड़ना एक वो तुसी स्टेज ते बखूबी नवा सकदे हो, जे तुसी लाइव गाना जानते हो तां। बिल्कुल, क्योंकि स्टेज ते लाइव गाना इट्स नॉट इजी जॉब है ना। इतने यूके दा साडा एक्चुअली काफी मोस्टली ट्रेंड हैगा कि गर्ल्स बॉयज ज्यादा जिदा डीजे ते लाइव ज्यादा नहीं गाते, ज्यादा कैरियोके करदे ने। पर मेरी फर्स्ट प्रेफरेंस ही हुंदी है लाइव शोज दी। और लाइव शोज का फिर जिदा मैं दसिया कि मैं हर टाइप का शोज करती हाँ, बॉलीवुड भी करती हाँ, पंजाबी भी करती हाँ, जागरण भी करती हाँ, सतगुरु रविदास महाराज के प्रोग्राम भी करती हाँ। तो मैनू जो लाइव गाउन से मजा आता है, मैनू शायद वह सीडिया के नाल गा के नहीं आता। और लाइव गाना भी एक अपने आप से बड़ी वड्डी गल हुंदी है, क्योंकि जिन्ना तो असी सीखा, जिन्ना उस्तादा के नाल असी बैठ संगत की है, उन्होंने सानू यही सिखाया कि लाइव ही गाओ, अपनी जो थोड़े से थोड़ी मोटी जो भी कला रब ने बख्शी है उन्हूं ऑडियंस के सामने लेके आओ, और वो कला उदो ही ऑडियंस के सामने जाती है जो तुसी सारिया नू लाइव सुना रहे हो। और बाकी स्टूडियो से तो देखो हर कोई, मैं कहनी हूँ कि स्टूडियो से तो दो चार प्रैक्टिस करवा के किसी भी खड़ा कर दो। अजकल इन्नी की टेक्निक फास्ट हो गई है ना, वड्डे वड्डे तगड़े तगड़े सॉफ्टवेयर ने, तुसी अपनी वोकल नु जिस मर्जी टोन से ढाल लो, जो मर्जी सुर उते फिट कर दो, मगर जो ओरिजिनल सुर है, जो एक पक्की स्टैंप थोड़े गुरुआ ने थानू दिती हैगी है, वो लाइव गा के ही पता चलती है कि आर्टिस्ट एक्चुअली है किन्ने की। बिल्कुल बिल्कुल पाकिस्तानी सिंगर ने गाया सी बत्तियां बुझाई रख दी, ओह बहुत थोड़ी आवाज दे विच ते एदा लगा कि जिदा कितने ना भी मैं थानू ही ओह गाने गांदे सुनिया होया। बत्तियां बुझाई रख दी वे, बत्तियां बुझाई रख दी वे, दीवा बड़े सारी रात मेरे आहाड़िया, दीवा बड़े सारी रात कानू मेनू तंग करना है वे, कानू मेनू तंग करना है, तेरा रस्ता मैं देखा सारी रात मेरे हाड़िया, देखा मैं तेरा सारी रात, बत्तियां बुझाई रख दी वे, बत्तियां बुझाई रख दी वे, दीवा बड़े सारी रात मेरे हाड़िया, दीवा प्ले कर रहे सीगे ना तुसी ते म्यूजिशियन जेड़े सीगे थोड़े नाल, लाइक यू नो वी विच तुसी इन्नी सोहनी वर्सटैलिटी लैके आंदे सीगे गाणियां दे विच, यू नो जिवें तुसी सुरां नाल खेड़दे सीगे, दैट वाज आउट स्टैंडिंग ते थोड़ी आवाज ते है ही बात कमाल, बहुत वधिया। YouTube सारा खान के आयो है ना, मैं क्या पूरा होमवर्क करके आई था। वेरी गुड होना ही चाहिए था। देखो प्रेजेंटर नु किस आर्टिस्ट नु इंटरव्यू कर रहे हो उनु आर्टिस्ट दे बारे पता होना ही चाहिए था, ता ही इंटरव्यू करन दा मजा आंदा। देखो हुन असी इंटरव्यू कर रहे हैं, बहुत बहुत वधिया लग रहा, बहुत मजा आ रहा है। हुन मैनु पता हाँ सोनिया कली कली चीज देख के आई है, सुन के आई है, फिर असि इंटरव्यू कर रहे हैं। सो रियली बिल्कुल बिल्कुल थिंग इज कि म्यूजिक दे नाल यू नो मैं अपने आप नु बहुत कनेक्ट करदी हां, कि मेनू बहुत चंगा लगदा है कि यू नो वी म्यूजिक आई थिंक मेनू लगदा है कि फीड करदा है थानू, यू नो जदों तुसी किसी भी मूड दे विच तुसी हुंदे हो ना, थानू ओह ओह थोड़ी खुराक बन के थोड़े सामने ओह आउंदा है ते थानू ओह दसदा है कि हां भी अज अच्छा, जे तुसी सैड हो ते फिर तुसी सैड वाले सॉन्ग सुनोगे, जे तुसी ऐ किसी
ਮਜ਼ਾ ਆ ਰਿਹਾ ਕਿਤੇ ਡਾਂਸ ਕਰਨ ਦਾ ਦਿਲ ਕਰ ਰਿਹਾ ਤੇ ਤੁਸੀਂ ਉਹੀ ਹਾਈ ਪੀਚ ਵਾਲੇ ਤੁਸੀਂ ਸੌਂਗ ਸੁਣੋਗੇ ਤੇ ਸਿਰਫ ਇੰਨਾ ਕੁ ਹੈਗਾ ਕਿ ਮੈਂ ਖੁਦ ਨੀ ਗਾ ਸਕਦੀ ਪਰ ਮੈਂ ਯੂਨੋ ਜਿਹੜੇ ਗਾਉਂਦੇ ਨੇ ਸਿੰਗਰਸ ਨੇ ਨਾ ਮੈਂ ਤੇ ਬਸ ਉਹਨਾਂ ਦੀ ਡਾਈ ਹਾਰਟ ਫੈਨ ਹੋ ਜਾਂਦੀ ਹਾਂ ਮੈਨੂੰ ਤੇ ਹੁੰਦਾ ਕਿ ਬਸ ਮੈਂ ਸੁਣੀ ਜਾਵਾਂ ਬਿਲਕੁਲ ਜਦੋਂ ਤੁਹਾਡੀਆਂ ਵੀ ਮੈਂ ਤੁਹਾਡੇ ਗਾਣੇ ਇਥੋਂ ਤਾਂ ਪਤਾ ਲੱਗਦਾ ਕਿ ਮਿਊਜ਼ਿਕ ਨੂੰ ਕਿੰਨਾ ਪਿਆਰ ਕਰਦੇ ਨੇ ਸਾਰੇ ਹਨਾ ਮਿਊਜ਼ਿਕ ਕਿੱਦਾਂ ਲੋਕਾਂ ਦੇ ਜਿਹੜੇ ਇੱਕ ਰਗ ਰਗ ਚ ਵਸਿਆ ਹੋਇਆ ਮੈਂ ਕਈ ਵਾਰੀ ਬਹੁਤ ਕਹਿੰਦੇ ਨਾ ਕਿ ਕਲਚਰਲ ਸ਼ੋਅਸ ਕਰਦੀ ਹੁੰਦੀ ਹੈ ਸੋ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਮੈਂ ਸੂਫੀਆਨਾ ਵੀ ਗਾਉਂਦੀ ਹਾਂ ਸੋ ਉੱਥੇ ਕਈ ਵਾਰੀ ਕਲਚਰ ਸ਼ੋਅਸ ਦੇ ਵਿੱਚ ਏਦਾਂ ਦੀਆਂ ਫਰਮਾਇਸ਼ਾਂ ਆ ਜਾਂਦੀਆਂ ਹਨਾ ਤੇ ਕਈ ਵਾਰੀ ਅਸੀਂ ਸੂਫੀਆਨਾ ਗਾ ਰਹੇ ਹੁੰਦੇ ਕਦੇ ਵਾਰੀ ਉੱਥੇ ਫਰਮਾਇਸ਼ ਆ ਜਾਂਦੀ ਹੈ ਕੋਈ ਚੱਕਵਾਂ ਗੀਤ ਨਾਲ ਸੋ ਬਸ ਏਦਾਂ ਹੀ ਚੱਲਦਾ ਰਹਿੰਦਾ ਬਹੁਤ ਇੱਕ ਉਸ ਵੇਲੇ ਹੋ ਜਾਂਦਾ ਬੜਾ ਹੀ ਚੈਲੰਜਿੰਗ ਕਿ ਹਾਂ ਬਈ ਸੂਫੀਆਨਾ ਪ੍ਰੋਗਰਾਮ ਚੱਲ ਰਿਹਾ ਇਹ ਬੰਦਾ ਕਹਿੰਦਾ ਕਿ ਚੱਕਵਾਂ ਜਿਹਾ ਸੁਣਾ ਦੋ ਸੋ ਨਿਭਾਈ ਦਾ ਉਸ ਪਰਮਾਤਮਾ ਦੀ ਮਿਹਰ ਨਾਲ ਸਾਰੇ ਕਰੀਦੇ ਜੀ ਚੱਕੀ ਦੇ ਹੋਏ ਬਿਲਕੁਲ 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 ਤੇ ਜਿਵੇਂ ਕਿ ਆਰਟਿਸਟ ਨੂੰ ਮੈਂ ਕਹਿੰਦੀ ਬਖਸ਼ ਹੁੰਦੀ ਹੈ ਕਿ ਯੂਨੋ ਵੀ ਉਹ ਪਰਫੋਰਮੈਂਸ ਕਰਦਾ ਜਦੋਂ ਤੇ ਉਹ ਪਰਫੋਰਮਰ ਵਾਂਗੂ ਯੂਨੋ ਸਾਹਮਣੇ ਆਉਂਦਾ ਤੇ ਤੁਸੀਂ ਇੰਨੇ ਬਾ ਕਮਾਲ ਤੁਹਾਡੇ ਚ ਐਕਸ ਫੈਕਟਰ ਹੈਗਾ ਜਿਹੜਾ ਕਿ ਯੂਨੋ ਤੁਸੀਂ ਸਿੰਗਿੰਗ ਵੀ ਇੰਨੀ ਵਧੀਆ ਕਰਦੇ ਹੋ ਤੇ ਤੁਸੀਂ ਪਰਫੋਰਮੈਂਸ ਵੀ ਇੰਨੀ ਵਧੀਆ ਕਰਦੇ ਹੋ ਤੇ ਮੈਨੂੰ ਕਿਤੇ ਕਿਤੇ ਪਤਾ ਵੀ ਲੱਗਿਆ ਤੁਸੀਂ ਲਿਖਦੇ ਵੀ ਬਹੁਤ ਵਧੀਆ ਹੋ ਤੁਸੀਂ ਮਿਊਜ਼ਿਕ ਵੀ ਕੰਪੋਜ਼ ਕਰਦੇ ਹੋ ਤੇ ਇਹਦੇ ਬਾਰੇ ਸਾਨੂੰ ਤੁਸੀਂ ਦੱਸੋ ਵੀ ਕਿੱਦਾਂ ਵੀ ਤੁਸੀਂ ਯੂਨੋ ਤੁਸੀਂ ਲਿਖਦੇ ਵੀ ਹੋ ਤੁਸੀਂ ਸਿੰਗਰ ਵੀ ਹੋ ਤੁਸੀਂ ਆਪਣੀ ਵੀਡੀਓਜ਼ ਦੇ ਵਿੱਚ ਐਕਟ ਵੀ ਕਰਦੇ ਹੋ ਤੇ ਕਿੱਦਾਂ ਤੁਹਾਨੂੰ ਕਿਸੇ ਹੋਰ ਤੇ ਯਕੀਨ ਨਹੀਂ ਹੈਗਾ ਕਿ ਸੋਚਿਆ ਵੀ ਮੈਂ ਸਾਰਾ ਕੰਮ ਮੈਂ ਹੀ ਕਰ ਨਹੀਂ ਐਸੀ ਗੱਲ ਸੀ ਸੋਰੀ ਪਹਿਲਾਂ ਤਾਂ ਮੈਂ ਥੋੜੀ ਮਾਫੀ ਮੰਗਾਂਗੀ ਕਿਉਂਕਿ ਵੈਦਰ ਚੇਂਜ ਹੋਣ ਕਰਕੇ ਨਾ ਥੋੜਾ ਗਲਾ ਡਰਾਈ ਹੋ ਰਿਹਾ ਮੈਂ ਮਾਫੀ ਮੰਗ ਚਾਹ ਰਹੀ ਹਾਂ ਨਹੀਂ ਐਸੀ ਗੱਲ ਨਹੀਂ ਕਿ ਮੈਂ ਕਿਸੇ ਦੇ ਢਿੱਡ ਤੇ ਲੱਤ ਮਾਰਦੀ ਹਾਂ ਕਿ ਜੇ ਕੋਈ ਰਾਈਟਰ ਮੈਂ ਹੀ ਲਿਖਦੀ ਹੈ ਨਹੀਂ ਐਸੀ ਗੱਲ ਨਹੀਂ ਲਿਖਣ ਦਾ ਮੈਨੂੰ ਸ਼ੌਕ ਹੈ ਔਰ ਵਾਕਈ ਸ਼ੌਕ ਹੈ ਮੈਂ ਜਦੋਂ ਫ੍ਰੀ ਹੁੰਦੀ ਹਾਂ ਮੈਂ ਬਹੁਤ ਅੱਛੇ ਅੱਛੇ ਸੌਂਗਸ ਲਿਖਦੀ ਹਾਂ ਅੱਛੀ ਅੱਛੀ ਸਕ੍ਰਿਪਟ ਲਿਖਦੀ ਹਾਂ ਈਵਨ ਕੰਪੋਜ਼ ਕਰਦੀ ਹਾਂ ਔਰ ਮੋਸਟਲੀ ਜਿਹੜੇ ਹੁਣ ਤੱਕ ਗਾਣੇ ਆਏ ਆ ਅੱਧੇ ਸ਼ਾਇਦ ਉਹਦੇ ਵਿੱਚ ਮੇਰੇ ਹੀ ਲਿਖੇ ਹੋਏ ਨੇ ਮੇਰੇ ਹੀ ਕੰਪੋਜ਼ ਕੀਤੇ ਹੋਏ ਨੇ ਇਹ ਵੀ ਮੈਨੂੰ ਇੱਕ ਸ਼ੌਕ ਹੈ ਔਰ ਕਿਉਂ ਮੈਨੂੰ ਨਹੀਂ ਪਤਾ ਗਾ ਬਟ ਮੈਨੂੰ ਇਹ ਮੇਰਾ ਸ਼ੌਕ ਜਿਹੜਾ ਹੈ ਵਧੀਆ ਲੱਗਦਾ ਵਧੀਆ ਲੱਗਦਾ ਨਹੀਂ ਸ਼ੌਂਕ ਨਹੀਂ ਇਹ ਇਹ ਤੁਹਾਨੂੰ ਪਰਮਾਤਮਾ ਵੱਲੋਂ ਕੀ ਕਹਿੰਦੇ ਰਹਿਮਤ ਤੁਹਾਡੇ ਤੇ ਇੰਨੀ ਹੈਗੀ ਹੈ ਕਿ ਤੁਹਾਨੂੰ ਆਲਰਾਊਂਡਰ ਬਣਾਇਆ ਹੋਇਆ ਆਲਰਾਊਂਡਰ ਬਣਾਇਆ ਹੋਇਆ ਤੇ ਆਪਾਂ ਗੱਲਾਂ ਏਦਾਂ ਹੀ ਕਰੀ ਜਾਣੀ ਹੈ ਸਾਜੀਆ ਮੈਮ ਤੇ ਟਾਈਮ ਹੋ ਗਿਆ ਇੱਕ ਹੋਰ ਬ੍ਰੇਕ ਦਾ ਤੇ ਤੁਸੀਂ ਸਾਨੂੰ ਕਾਲ ਕਰੋ ਕੱਲ ਸਾਡਾ ਸ਼ੋਅ ਇੰਜੋਏ ਕਰੋ ਅਸੀਂ ਗੱਲਾਂ ਕਰ ਰਹੇ ਹਾਂ ਸਾਜੀਆ ਜੱਜ ਦੇ ਨਾਲ ਯੂਕੇ ਤੋਂ ਸਾਡੇ ਨਾਲ ਜੁੜੇ ਹੋਏ ਨੇ ਤੇ ਆਪਾਂ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਹਾਂਜੀ ਬ੍ਰੇਕ ਤੋਂ ਬਾਅਦ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਗੱਲਾਂ ਚੱਲ ਰਹੀਆਂ ਨੇ ਸਾਜ਼ੀਆ ਜੱਜ ਦੇ ਨਾਲ ਤੇ ਮੈਮ ਆਪ ਸਾਨੂੰ ਸਾਡੇ ਸਰੋਤਿਆਂ ਨੂੰ ਤੇ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਤੁਹਾਡੇ ਆਉਣ ਵਾਲੇ ਅਪਕਮਿੰਗ ਪ੍ਰੋਜੈਕਟਸ ਕਿਹੜੇ ਨੇ ਤੇ ਤੁਸੀਂ ਕਿਹੜੀਆਂ ਚੀਜ਼ਾਂ ਤੇ ਕੰਮ ਕਰਦੇ ਹੋ ਤੇ ਸਾਨੂੰ ਸਾਡੇ ਵਿਊਅਰ ਨੂੰ ਹੋਰ ਨਵਾਂ ਕੀ ਲੈ ਕੇ ਆ ਰਹੇ ਨੇ ਸਾਜ਼ੀਆ ਜੀ ਜਿਨ੍ਹਾਂ ਨੇ ਲੋਕਡਾਊਨ ਗੀਤ ਲੈ ਕੇ ਆ ਰਹੇ ਸੋਹਣੀਆਂ ਬਹੁਤ ਜਲਦੀ ਹੀ ਅਕਤੂਬਰ ਚ ਇੱਕ ਪਹਿਲਾਂ ਅਸੀਂ ਗੀਤ ਰਿਲੀਜ਼ ਕਰ ਰਹੇ ਹਾਂ ਮਾਲਵੇ ਦੀ ਚੱਟੀ ਰੋਬ ਵੱਖਰਾ ਸਭ ਸਭ ਲੱਖਦਾ ਹੈ ਮੇਰਾ ਨਖਰਾ ਮਾਲਵੇ ਦੀ ਚੱਟੀ ਮੇਰਾ ਰੋਬ ਵੱਖਰਾ ਸਭ ਸਭ ਲੱਖਦਾ ਹੈ ਮੇਰਾ ਨਖਰਾ ਪੱਟੀ ਨੂੰ ਪੱਟ ਲੱਗਿਆ ਨਖਰੇ ਪੱਟੀ ਨੂੰ ਪੱਟ ਲੱਗਿਆ ਜੱਟਾਂ ਦਾ ਮੁੰਡਾ ਨੀ ਹਾਈ ਜੱਟਾਂ ਦਾ ਮੁੰਡਾ ਨੀ ਦਿਲ ਕੱਢ ਲੈ ਗਿਆ ਜੱਟਾਂ ਦਾ ਮੁੰਡਾ ਨੀ ਦਿਲ ਕੱਢ ਲੈ ਗਿਆ ਦਾ ਮੁੰਡਾ ਨੀ ਦਿਲ ਕੱਢ ਲੈ ਗਿਆ ਉਹ ਬੰਬ ਜੱਟੀ ਜੱਟੀ ਦਾ ਸਵੈਗ ਵੱਖਰਾ ਮੇਰਾ ਨਖਰਾ ਸਭ ਸਭ ਲੱਖਦਾ ਹੈ ਮੇਰਾ ਨਖਰਾ ਹਾਈ ਸਭ ਸਭ ਲੱਖਦਾ ਹੈ ਮੇਰਾ ਨਖਰਾ ਬਿਲਕੁਲ ਇਹ ਤੇ ਤੁਸੀਂ ਆਪਣਾ ਮੈਨੂੰ ਲੱਗਦਾ ਆਪਣੇ ਆਪ ਤੇ ਢੁਕਵਾਂ ਗੀਤ ਗਾਇਆ ਵੀ ਸਵਾ ਸਵਾ ਲੱਖ ਦਾ ਮੇਰਾ ਨਖਰਾ ਲਿਖਿਆ ਦਾ ਲਿਖਿਆ ਹੋਇਆ ਜੀ ਇਹ ਮੇਰਾ ਨੀ ਗਾਣਾ ਲਿਖਿਆ ਇਹ ਸਾਡੇ ਇੱਕੋ ਇੱਕ ਜਿਹੜੇ ਪਿਆਰੇ ਜੇ ਹਸਬੈਂਡ ਨੇ ਜਿਹਨਾਂ ਨੇ ਕਰੇਲੇ ਖਾ ਖਾ ਕੇ ਜਿਹਨਾਂ ਨੇ ਮੈਨੂੰ ਕਰੇਲੇ ਸਿਖਾਏ ਨਾ ਕਾਫੀ ਸਾਰੇ ਸੌਂਗ ਲਾਈਨ ਅਪ ਹੋਏ ਹੋਏ ਨੇ
ਔਰ ਇੱਕ ਗਾਣਾ ਜਿਹੜਾ ਕਿ ਸ਼ਾਇਦ ਤੁਸੀਂ ਭੁੱਲ ਗਏ, ਜਿਸ ਗਾਣੇ ਤੋਂ ਸਾਹ ਚੜ੍ਹਜੀ ਤੋਂ ਬਾਅਦ ਇੱਕ ਹੋਰ ਗਾਣਾ ਜਿਹੜਾ ਕਿ ਵੈਸੇ ਗਾਣੇ ਤਾਂ ਵਾਹਿਗੁਰੂ ਦੀ ਮਿਹਰ ਨਾਲ ਆਪਣੇ ਸਾਰੇ ਹਿੱਟ ਨੇ, ਪਰ ਜਿਹੜੇ ਕੁਝ ਕੁ ਗੀਤ ਨੇ ਜਿਹੜੇ ਕਿ ਸੁਪਰ ਡੁਪਰ ਹਿੱਟ ਗਏ ਸੀ, ਜਿੱਦਾਂ ਹੋਏ ਬੁੱਢਾ ਚੱਟ ਵਾਲੇ ਤੋਂ ਬੇਬੇ ਨਾਲ ਲੈ ਆਇਆ ਮੇ ਮਨੇ ਜੱਜ ਬੁੜੇ ਨੇ ਕਰੀ ਕਮਾਲ ਨੀ ਬੁੜੇ ਕਰੀ ਕਮਾਲ ਨੀ ਹੋ ਗਿਆ ਫਿੱਟ ਵਾਲਾ ਟੀਪੁਰ ਜਾ ਦੇ ਸੀਮ ਜੇ ਨਾਲ ਨੀ ਹੋ ਗਿਆ ਫਿੱਟ ਵਾਲਾ ਟੀਪੁਰ ਜਾ ਦੇ ਸੀਮ ਜੇ ਨਾਲ ਨੀ ਬਹੁਤ ਆਪਣਾ ਬਹੁਤ ਹਿੱਟ ਗਿਆ ਸੀ। ਈਵਨ ਕਿ ਇਹ ਜਿਹੜਾ ਆਪਣਾ ਆਈਟਿਊਨ ਦਾ ਜਿਹੜਾ ਵਰਲਡ ਚਾਰਟ ਹੈ ਉਸ ਤੇ ਆਪਣਾ ਨੰਬਰ 1 ਤੇ ਇਹ ਗਾਣਾ ਆਇਆ ਸੀ। ਈਵਨ ਮੈਨੂੰ ਪਤਾ ਵੀ ਨਹੀਂ ਸੀ ਇਸ ਗਾਣੇ ਦਾ, ਬੀਬੀਸੀ ਤੋਂ ਮੈਨੂੰ ਕਾਲ ਆਈ ਕਿ ਤੁਹਾਡਾ ਗਾਣਾ ਜਿਹੜਾ ਕੰਪੀਟੀਸ਼ਨ ਚ ਚੱਲ ਰਿਹਾ ਇਸ ਵੇਲੇ, ਔਰ ਦੇਖੋ ਹੁਣ ਕਿ ਇਹਦਾ ਕੀ ਬਣਦਾ। ਸੋ ਮੈਂ ਉਦੋਂ ਬੜੀ ਸਰਪ੍ਰਾਈਜ਼ ਹੋਈ ਸੀ। ਇਸ ਗਾਣੇ ਨੇ ਵੀ ਬਹੁਤ ਇਸ ਨਿਮਾਣੀ ਜੀ ਸਾਜ਼ਿਆ ਜੱਜ ਦੀ ਪਹਿਚਾਣ ਬਣਾਈ ਸੀਗੀ, ਔਰ ਦੇਣਾ ਨੀ ਦੇ ਸਕਦੀ ਮੈਂ ਆਪਣੇ ਸਰੋਤਿਆਂ ਦਾ, ਆਪਣੇ ਫੈਨਸ ਦਾ, ਮੀਡੀਆ ਦਾ। ਔਰ ਦੇਖੋ ਤੁਸੀਂ ਹੁਣ ਕਿੰਨੀ ਪਿਆਰੀ ਜੀ ਇੰਟਰਵਿਊ ਕਰ ਰਹੇ ਹੋ ਤੁਹਾਡਾ ਸਾਰਿਆਂ ਦਾ, ਕਿਉਂਕਿ ਦੇਖੋ ਅਸੀਂ ਆਪਣੇ ਆਡੀਅੰਸ ਕਰਕੇ ਸਭ ਤੋਂ ਪਹਿਲਾਂ ਵਾਹਿਗੁਰੂ ਦੇ ਆਸ਼ੀਰਵਾਦ ਨਾਲ, ਫਿਰ ਆਪਣੀ ਆਡੀਅੰਸ, ਫਿਰ ਮੀਡੀਆ ਹੈ ਨਾ, ਪ੍ਰਿੰਟ ਮੀਡੀਆ, ਸੋਸ਼ਲ ਮੀਡੀਆ, ਇਸੇ ਕਰਕੇ ਹੀ ਅਸੀਂ ਆਰਟਿਸਟ ਹੈ। ਜੇ ਆਈ ਥਿੰਕ ਸਾਨੂੰ ਮੀਡੀਆ ਜਾਂ ਸਾਡੇ ਸਰੋਤਿਆਂ ਦਾ ਪਿਆਰ ਨਾ ਮਿਲੇ ਤੇ ਸ਼ਾਇਦ ਅਸੀਂ ਬਿਲਕੁਲ ਬਿਲਕੁਲ। ਥੈਂਕ ਯੂ ਸੋ ਮਚ ਸਾਜ਼ਿਆ ਮੈਮ, ਤੁਸੀਂ ਆਪਣੇ ਕੀਮਤੀ ਸਮੇਂ ਵਿੱਚ ਸਾਡੇ ਵਿਊਵਰਸ ਵਾਸਤੇ ਤੇ ਜਸ ਪੰਜਾਬੀ ਵਾਸਤੇ ਟਾਈਮ ਕੱਢਿਆ, ਤੇ ਆਪਾਂ ਇੱਥੇ ਨਹੀਂ, ਆਪਾਂ ਫਿਰ ਕੰਟੀਨਿਊ ਕਰਾਂਗੇ ਜਦੋਂ ਤੁਹਾਡਾ ਸੌਂਗ ਰਿਲੀਜ਼ ਹੋ ਜਾਏਗਾ, ਕਿਉਂਕਿ ਟਾਈਮ ਥੋੜਾ ਸੀਗਾ ਤੇ ਗੱਲਾਂ ਬਹੁਤ ਜ਼ਿਆਦੀਆਂ ਸੀਗੀਆਂ। ਤੇ ਬਿਲਕੁਲ ਬਹੁਤ ਮਜ਼ਾ ਆਇਆ ਮੇਰੇ, ਸਾਡੇ ਵਿਊਵਰਸ ਨੇ, ਜਾਸੀ ਵੀ ਦੇਖਦੇ, ਪੰਜਾਬੀ ਦੇਖਦੇ ਵਿਊਵਰਸ ਨੇ, ਇਹਨਾਂ ਨੇ ਬਹੁਤ ਇੰਜੋਏ ਕੀਤਾ। ਤੇ ਅਸੀਂ ਜੱਸ ਟੀਵੀ ਵੱਲੋਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ, ਤੇ ਤੁਹਾਡੇ ਤੋਂ ਹੁਣ ਇਜਾਜ਼ਤ ਲੈਂਦੇ ਹਾਂ, ਪਰ ਅਸੀਂ ਤੁਹਾਨੂੰ ਜ਼ਰੂਰ ਜਲਦੀ ਮਿਲਾਂਗੇ ਤੇ ਏਦਾਂ ਹੀ ਆਪਾਂ ਫਿਰ ਇੱਕ ਹੋਰ ਸੈਸ਼ਨ ਰੱਖਾਂਗੇ। ਬਿਲਕੁਲ, ਤੁਸੀਂ ਦੇਖ ਰਹੇ ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਜਿਹਨਾਂ ਜਿਹਨਾਂ ਨੇ ਕਾਲ ਕੀਤੀ ਪ੍ਰੋਗਰਾਮ ਨੂੰ, ਚਾਰ ਚੈਨਲ ਆਏ, ਸੋਨੀਆ ਤੁਹਾਡਾ ਔਰ ਦੀਪਕ ਜੀ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਇਸ ਨਿਮਾਣੀ ਜਿਹੀ ਸਾਜ਼ਿਆ ਜੱਜ ਨੂੰ ਹਮੇਸ਼ਾ ਯਾਦ ਰੱਖੋ, ਮੈਨੂੰ ਜੁਆਇਨ ਕਰ ਸਕਦੇ ਹੋ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਤੇ। ਸੋ ਥੈਂਕ ਯੂ ਸੋ ਮਚ ਕੈਲੀਫੋਰਨੀਆ ਵਾਲੇ, ਬਹੁਤ ਬਹੁਤ ਧੰਨਵਾਦ ਤੁਹਾਡਾ, ਹੱਸਦੇ ਵਾਸਤੇ ਰਹੋ। ਥੈਂਕ ਯੂ ਸੋ ਮਚ। ਖਿੜੀ ਦੁਪਹਿਰ ਦੇਖਦੇ ਸਾਰੇ ਦਰਸ਼ਕਾਂ ਨੂੰ ਮੈਂ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੀ ਹਾਂ, ਕਿਉਂਕਿ ਟਾਈਮ ਹੋ ਗਿਆ ਤੁਹਾਡੇ ਤੋਂ ਵਿਦਾ ਲੈਣ ਦਾ, ਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ, ਤੇ ਦੇਖਦੇ ਰਹੋ ਖਿੜੀ ਦੁਪਹਿਰ ਜਸ ਪੰਜਾਬੀ ਤੇ ਦਵੋ ਇਜਾਜ਼ਤ ਸੋਨੀਆ ਕੌਰ ਨੂੰ, ਤੇ ਅੱਜ ਦਾ ਬਹੁਤ ਵਧੀਆ ਸੈਸ਼ਨ ਰਿਹਾ। ਸਤਿ ਸ਼੍ਰੀ ਅਕਾਲ, ਥੈਂਕ ਯੂ ਸੋ ਮਚ।